ਪੰਜਾਬ ਦੇ ਪੰਚਾਇਤ ਮੰਤਰੀ ਵੱਲੋਂ ਬੀਤੀ ਦਿਨੇ ਵੀ ਇੱਕ ਫੈਸਲਾ ਕੀਤਾ ਗਿਆ ਹੈ ਜਿਸ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਹੈ ਕਿ ਜੇਕਰ ਕਿਸੇ ਪਿੰਡ ਦੀ ਔਰਤ ਸਰਪੰਚ ਚੁਣੀ ਗਈ ਹੈ ਤਾਂ ਉਸ ਦੀ ਥਾਂ ਉਸ ਦਾ ਪਤੀ ਜਾਂ ਬੇਟਾ ਸਰਪੰਚੀ ਨਹੀਂ ਕਰੇਗਾ ਬਲਕਿ ਮੁਖੀਆ ਦੇ ਤੌਰ ਤੇ ਪਿੰਡ ਦੇ ਫੈਸਲੇ ਕਰਨ ਦਾ ਅਧਿਕਾਰ ਉਸ ਔਰਤ ਨੂੰ ਹੀ ਹੋਵੇਗਾ ਤੇ ਉਹ ਔਰਤ ਹੀ ਖੁਦ ਫੈਸਲੇ ਲਵੇਗੀ ਤੇ ਇਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿੱਥੇ ਵੀ ਔਰਤ ਸਰਪੰਚਾਂ ਚੁਣੀਆਂ ਗਈਆਂ ਨੇ ਉਹਨਾਂ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ ਇਸ ਬਾਰੇ ਜਦੋਂ ਅਸੀਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਖੁਰਾਣਾ ਦੀ ਸਰਪੰਚ ਹਰਪ੍ਰੀਤ ਕੌਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਫੈਸਲੇ ਨੂੰ ਚੰਗਾ ਫੈਸਲਾ ਦੱਸਦਿਆਂ ਕਿਹਾ ਹੈ ਕਿ ਕੁਝ ਕੰਮ ਅਜਿਹੇ ਹੁੰਦੇ ਨੇ ਜਿੱਥੇ ਔਰਤ ਨਹੀਂ ਜਾ ਸਕਦੀ ਜਿਵੇਂ ਕਿ ਰਾਤ ਨੂੰ ਝਗੜਾ ਹੋ ਗਿਆ ਜਾਂ ਫਿਰ ਪੁਲਿਸ ਸਟੇਸ਼ਨ ਵਿੱਚ ਜਾਣਾ ਹੋਵੇ ਤਾਂ ਉੱਥੇ ਔਰਤ ਸਰਪੰਚ ਦੇ ਪਤੀ ਨੂੰ ਨਾਲ ਜਾਣਾ ਹੀ ਪੈਂਦਾ ਹੈ ਤੇ ਇਸ ਦੀ ਇਜਾਜ਼ਤ ਦੇਣੀ ਚਾਹੀਦੀ ਹੈ ਲੇਕਿਨ ਬਾਕੀ ਦੇ ਕੰਮ ਔਰਤ ਸਰਪੰਚ ਖੁਦ ਵੀ ਕਰ ਸਕਦੀਆਂ ਨੇ ਦੇਖੋ ਜੀ ਇਹ ਫੈਸਲਾ ਲਿਆ ਜਦੋਂ ਪੰਚਾਇਤ ਮਿਨਿਸਟਰ ਨੇ ਕੁਝ ਸੋਚ ਸਮਝ ਕੇ ਲਿਆ ਹੋਊਗਾ ਵੈਸੇ ਸ਼ਲਾਘਾਯੋਗ ਫੈਸਲਾ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਲੇਡੀਜ਼ ਨੂੰ ਅੱਗੇ ਲਿਆਉਣ ਲਈ ਕੁਝ ਕਦਮ ਚੁੱਕੇ ਨੇ ਪਰ ਪਹਿਲਾਂ ਤੋਂ ਹੀ ਮੈਂ ਤਾਂ ਆਪ ਦੇ ਕੰਮ ਖੁਦ ਕਰ ਰਹੀ ਹਾਂ ਤੇ ਪਰ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਆ ਇਹ ਨੇ ਕਿ ਕਈ ਵਾਰ ਕਿਤੇ ਰਾਤ ਨੂੰ ਲੜਾਈ ਹੁੰਦੀ ਹੈ ਜਾਂ ਕਿਤੇ ਥਾਣੇ ਦੇ ਵਿੱਚ ਜਾਣਾ ਪੈਂਦਾ ਤਾਂ ਉਹਦੇ ਪਤੀ ਦਾ ਵੀ ਉੱਥੇ ਕੋਈ ਨਾ ਕੋਈ ਦਿੱਕਤ ਬਣਦੀ ਹੈ ਵੀ ਉੱਥੇ ਜਾਣਾ ਪੈਂਦਾ ਜਿੱਥੇ ਲੇਡੀਜ਼ ਨੂੰ ਆਉਂਦੀ ਹੈ ਤੇ ਦੂਸਰੀ ਗੱਲ ਇਹ ਹੈ ਕਿ ਲੇਡੀਜ਼ ਸਰਪੰਚ ਬਣ ਗਏ ਲੇਡੀਜ਼ ਸਰਪੰਚ ਬਣੇ ਤਾਂ ਆਪਦੇ ਪਤੀ ਦੀ ਬਦੌਲਤ ਹੀ ਨੇ ਚਲੋ ਪੁੱਤਰ ਦੀ ਬਦੌਲਤ ਨਹੀਂ ਆਪਾਂ ਮੰਨਦੇ ਹਾਂ ਵੀ ਪੁੱਤਰ ਕਿਸੇ ਲੇਡੀਜ਼ ਦੀ ਸਰਪੰਚੀ ਨਹੀਂ ਕਰ ਸਕਦਾ ਪਰ ਉਹਦੇ ਪਤੀ ਨੂੰ ਕੋਈ ਨਾ ਕੋਈ ਹੱਕ ਜਾਂ ਅਧਿਕਾਰ ਜਾਂ ਕੋਈ ਵੋਟ ਪਈ ਆ ਪਿੰਡ ਦੇ ਵਿੱਚ ਉਹ ਪਈ ਤਾਂ ਪਤੀ ਦੇ ਰਾਹੀਂ ਹੈ ਮੈਂ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਲੇਡੀਜ਼ ਨੂੰ 95% ਅੱਗੇ ਲਿਆਉਣ ਦਾ ਇਹ ਸ਼ਲਾਘਾਯੋਗ ਜੋ ਕਦਮ ਚੁੱਕਿਆ ਪੰਜਾਬ ਸਰਕਾਰ ਦਾ ਬਹੁਤ ਵਧੀਆ ਕਦਮ ਹੈ ਬਹੁਤ ਵਧੀਆ ਉਪਰਾਲਾ ਪਰ ਨਾਲ ਨਾਲ ਇੱਕ ਪੰਜਾਬ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਹਿੱਤਾਂ ਵਾਸਤੇ ਸਾਡੀ ਸੇਫਟੀ ਵਾਸਤੇ ਕੁਝ ਕਾਨੂੰਨ ਵੀ ਲਾਗੂ ਕਰਨ ਜਿਹਦੇ ਵਿੱਚ ਅਸੀਂ ਸੇਫ ਰਹੀਏ ਸਾਡੇ ਬੱਚੇ ਸੇਫ ਰਹਿਣ ਇਸ ਬਾਰੇ ਪਿੰਡ ਦੇ ਇੱਕ ਬਜ਼ੁਰਗ ਨੇ ਦੱਸਿਆ ਹੈ ਕਿ ਇਹ ਸੱਚ ਹੈ ਕਿ ਪਿੰਡ ਦੀ ਔਰਤ ਸਰਪੰਚ ਹੁੰਦੀ ਹੈ ਤੇ ਸਰਪੰਚ ਦੇ ਤੌਰ ਤੇ ਉਸਦਾ ਕੋਈ ਰਿਸ਼ਤੇਦਾਰ ਉਸਦਾ ਪਤੀ ਜਾਂ ਉਸਦਾ ਬੇਟਾ ਹੀ ਕੰਮ ਕਰਦਾ ਹੈ ਤੇ ਔਰਤਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਤੇ ਸਰਕਾਰ ਦਾ ਇਹ ਫੈਸਲਾ ਇੱਕ ਚੰਗਾ ਫੈਸਲਾ ਹੈ ਤੇ ਜੋ ਵੀ ਪਿੰਡ ਦੀ ਔਰਤ ਸਰਪੰਚ ਬਣੀ ਹੈ ਉਹ ਖੁਦ ਹੀ ਸਰਪੰਚ ਦੇ ਤੌਰ ਤੇ ਕੰਮ ਕਰੇ ਬਿਲਕੁਲ ਹੱਕ ਸਹੀ ਹੈ ਜੀ ਇਹ ਕੋਈ ਝੂਠ ਨਹੀਂ ਗੱਲ ਵਿੱਚ ਪਰ ਤੀਵੀਆਂ ਕਰਨੇ ਦਿੰਦੇ ਵਿਚਾਰੇ ਸਰਪੰਚ ਘਨਾਉਣ ਦੀ ਤੀਵੀ ਬਣੀ ਹੋਈ ਸਰਪੰਚ ਨਹੀਂ ਸਰਪੰਚ ਤਾਂ ਉਹਦੇ ਘਰ ਵਾਲਾ ਕਰਦਾ ਜਾਂ ਉਹਦੇ ਰਿਸ਼ਤੇਦਾਰ ਕਰਦੇ ਨੇ ਜਾਂ ਉਹ ਚੱਚ ਦਾ ਹੀ ਕਰਦੇ ਨੇ ਉਹ ਤਾਂ ਕਹਿੰਦੇ ਉਹਦੇ ਸਿਰਫ ਉਹਨੂੰ ਮੋਹਰ ਲਾਉਣ ਦਿੰਦੇ ਨੇ ਵੀ ਆ ਚੱਕੇ ਤੇ ਮੋਹਰ ਲਾ ਦੇ ਬਸ ਉਹਨੂੰ ਹੁਣ ਕੀ ਪਤਾ ਹੱਕ ਉਸਦਾ ਹੀ ਬਣਦਾ ਜਾਂ ਤੀਵੀਆਂ ਦੀ ਸਰਪੰਚੀ ਬੰਦ ਕਰ ਦੇਣ ਇਹ ਹੈ ਊਈ ਗਜੀ ਦੁਨੀਆਂ ਗਜੀ ਗੇੜੇ ਪਾਈ ਹੋਈ ਹੈ ਜੀ ਇਹਦਾ ਧਾਲੀਵਾਲ ਸਾਹਿਬ ਦਾ ਬਿਆਨ ਬਹੁਤ ਵਧੀਆ ਜਿਹਦੀ ਕੋਈ ਉਹ ਨਹੀਂ ਹੈ ਵੀ ਜਿਹਦੇ ਹੱਕ ਬਣਦਾ ਜਿਹਨੂੰ ਅਥਾਰਟੀ ਮਿਲੀ ਉਹੀ ਚੀਜ਼ ਬਣ ਜਾਏ ਉਹੀ ਕਰਨੀ ਚਾਹੀਦੀ ਉਹਨੂੰ ਫੈਸਲਾ ਜਿਹੜਾ ਬਹੁਤ ਸ਼ਲਾਘਾਯੋਗ ਹੈ ਔਰ ਐਪਰੀਸ਼ੀਏਬਲ ਹੈ ਔਰ ਬਿਲਕੁਲ ਠੀਕ ਹੈ ਤਾਂ ਕਿ ਉਹੀ ਆਜ਼ਾਦੀ ਨਾਲ ਆਪਣਾ ਕੰਮ ਕਰੇ ਉਹਦੇ ਕੋਈ ਚਾਚੇ ਦਾ ਫੈਮਿਲੀ ਮੈਂਬਰ ਜਾਂ ਉਹਦਾ ਹਸਬੈਂਡ ਜਾਂ ਉਹਦਾ ਕੋਈ ਬੱਚਾ ਉਸ ਦੇ ਵਿੱਚ ਦਖਲ ਅੰਦਾਜ਼ੀ ਅਤੇ ਆਪਦੀ ਚੌਧਰ ਨਾ ਕਰੇ ਦੈਟ ਇਜ਼ ਵੈਰੀ ਐਪਰੀਸ਼ੀਏਬਲ ਬਹੁਤ ਪ੍ਰਸ਼ੰਸਾਯੋਗ ਫੈਸਲਾ ਜਗਬਾਣੀ ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ